ਹੈਲੋ ਫਰੈਂਡਸ, ਕੀ ਤੁਸੀਂ ਨਿਊ YouTube ਚੈਨਲ ਸਟਾਰਟ ਕੀਤਾ? ਤੁਸੀਂ ਵੀਡੀਓ ਐਡੀਟਿੰਗ ਕਰਦੇ ਹੋ, ਨਿਊ ਵੀਡੀਓਜ਼ ਨੂੰ ਐਡਿਟ ਕਰਦੇ ਹੋ, ਬਟ ਜਦੋਂ ਆਪਾਂ ਵੀਡੀਓ ਐਡੀਟਿੰਗ ਕਰਦੇ ਦੈਨ ਉਸਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਹੈ। ਜਦੋਂ ਵੀਡੀਓ ਨੂੰ ਐਕਸਪੋਰਟ ਕਰਦੇ ਦੈਨ ਕੋਰਨਰ 'ਤੇ ਇੱਕ ਵਾਟਰਮਾਰਕ ਆ ਜਾਂਦਾ ਜੋ ਕਿ ਬਹੁਤ ਹੀ ਇਰੀਟੇਟ ਕਰਦਾ ਹੈ। ਇਹ ਵਾਟਰਮਾਰਕ ਪਰਸਨਲੀ ਮੈਨੂੰ ਬਿਲਕੁਲ ਪਸੰਦ ਨਹੀਂ ਹੈ ਕਿ ਮੇਰੀ ਵੀਡੀਓ ਦੇ ਵਿੱਚ ਇੱਕ ਕਿਸੇ ਐਪਲੀਕੇਸ਼ਨ ਦਾ ਜਾਂ ਕਿਸੇ ਕੰਪਨੀ ਦਾ ਲੋਗੋ ਆ ਰਿਹਾ। ਸੋ ਇੰਟਰਨੈਟ 'ਤੇ ਬਹੁਤ ਸਾਰੇ ਐਪਲੀਕੇਸ਼ਨਸ ਅਵੇਲੇਬਲ ਨੇ, ਬਹੁਤ ਅੱਛੇ ਐਪਲੀਕੇਸ਼ਨਸ ਨੇ ਜਿਨ੍ਹਾਂ ਨਾਲ ਆਪਾਂ ਵੀਡੀਓ ਐਡਿਟ ਕਰ ਸਕਦੇ ਹਾਂ, ਬਟ ਉਹਦੇ ਵਿੱਚ ਵਾਟਰਮਾਰਕ ਦੀ ਪ੍ਰੋਬਲਮ ਆ ਜਾਂਦੀ ਹੈ। ਬਹੁਤ ਸਾਰੇ ਐਪਲੀਕੇਸ਼ਨ ਦੇ ਵਿੱਚ ਸਬਸਕ੍ਰਿਪਸ਼ਨ ਲੈਣੀ ਪੈਂਦੀ ਹੈ ਜਾਂ ਤੁਹਾਨੂੰ ਪੇ ਕਰਨਾ ਪੈਂਦਾ ਵਾਟਰਮਾਰਕ ਨੂੰ ਰਿਮੂਵ ਕਰਨ ਦੇ ਵਿੱਚ। ਤੁਸੀਂ ਹਾਲੇ ਨਿਊ YouTube ਚੈਨਲ ਸਟਾਰਟ ਕੀਤਾ, ਤੁਸੀਂ ਇਸ ਚੀਜ਼ ਦੇ ਵਿੱਚ ਇਨਵੈਸਟ ਨਹੀਂ ਕਰ ਸਕਦੇ, ਦੈਨ ਇਹ ਪ੍ਰੋਬਲਮ ਦਾ ਸੋਲੂਸ਼ਨ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗਾ। ਮੈਂ ਤੁਹਾਨੂੰ 3 ਅਜਿਹੇ ਐਪਲੀਕੇਸ਼ਨ ਦੱਸੂਗਾ ਜੋ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਇੰਸਟਾਲ ਕਰ ਸਕਦੇ ਹੋ। ਉਹਦੇ ਵਿੱਚ ਕੋਈ ਵਾਟਰਮਾਰਕ ਨਹੀਂ ਆਏਗਾ। ਸੋ ਵਿਦਆਊਟ ਐਨੀ ਡਿਲੇ ਲੈਟਸ ਗੈਟ ਸਟਾਰਟਡ। ਸੋ ਨੰਬਰ 1 ਐਪਲੀਕੇਸ਼ਨ ਜਿਹੜੀ ਹੈਗੀ ਹੈ ਵੀਟਾ ਐਪਲੀਕੇਸ਼ਨ। ਵੀਟਾ ਐਪਲੀਕੇਸ਼ਨ ਪਲੇ ਸਟੋਰ 'ਤੇ ਟੋਟਲੀ ਫ੍ਰੀ ਹੈ। ਤੁਸੀਂ ਇਸ ਐਪਲੀਕੇਸ਼ਨ ਨੂੰ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਸਕਦੇ ਹੋ। ਇਹਦੇ ਵਿੱਚ ਵਾਟਰਮਾਰਕ ਦਾ ਆਪਸ਼ਨ ਆਉਂਦਾ, ਬਟ ਤੁਸੀਂ ਸੈਟਿੰਗਸ ਦੇ ਵਿੱਚ ਜਾ ਕੇ ਇਸ ਆਪਸ਼ਨ ਨੂੰ ਡਿਸੇਬਲ ਕਰ ਸਕਦੇ ਹੋ। ਯੈਸ, ਫਿਰ ਕੋਈ ਵਾਟਰਮਾਰਕ ਨਹੀਂ ਆਏਗਾ। ਇਹਦੇ ਵਿੱਚ ਟ੍ਰਾਂਜੀਸ਼ਨਸ ਸਪਲਿਟ ਕਰਨੀ ਹੈ, ਤੁਸੀਂ ਵੀਡੀਓ ਮਿਊਜ਼ਿਕ ਐਡ ਕਰਨਾ, ਤੁਸੀਂ ਸਾਰੀ ਵੀਡੀਓ ਐਡੀਟਿੰਗ ਇਹਦੇ ਵਿੱਚ ਕਰ ਸਕਦੇ ਹੋ। ਸੋ ਬਹੁਤ ਅੱਛਾ ਐਪਲੀਕੇਸ਼ਨ ਹੈ, ਮੇਕ ਸ਼ੋਰ ਤੁਸੀਂ ਇੱਕ ਵਾਰੀ ਇਹਨੂੰ ਜ਼ਰੂਰ ਇੰਸਟਾਲ ਕਰੋ। ਹੁਣ ਗੱਲ ਕਰਦੇ ਹਾਂ ਸੈਕਿੰਡ ਐਪਲੀਕੇਸ਼ਨ ਦੀ, ਜੋ ਕਿ ਹੈਗੀ ਹੈ VN ਵੀਡੀਓ ਐਡੀਟਰ ਐਪਲੀਕੇਸ਼ਨ। ਯੈਸ, ਇਹ ਬਹੁਤ ਹੀ ਅਮੇਜ਼ਿੰਗ ਐਪਲੀਕੇਸ਼ਨ ਹੈ। ਈਵਨ ਪਰਸਨਲੀ ਮੈਂ ਇਸ ਐਪਲੀਕੇਸ਼ਨ ਨੂੰ ਯੂਜ਼ ਕਰਦਾ। ਇਸ ਐਪਲੀਕੇਸ਼ਨ ਦੇ ਬਹੁਤ ਸਾਰੇ ਫੀਚਰਸ ਨੇ। ਮੇਨ ਫੀਚਰ ਹੈ ਕਿ ਇਹਦੇ ਵਿੱਚ ਕੋਈ ਵਾਟਰਮਾਰਕ ਨਹੀਂ ਆਉਂਦਾ। ਉਸ ਤੋਂ ਇਲਾਵਾ ਇਹਦੇ ਵਿੱਚ ਟ੍ਰਾਂਜੀਸ਼ਨਸ, ਈਵਨ ਕਿ ਤੁਸੀਂ ਅਗਰ ਸਲੋ ਮੋਸ਼ਨ ਕਰਨਾ ਹੈ, ਫਾਸਟ ਮੋਸ਼ਨ ਕਰਨਾ, ਸਲੋ ਮੋਸ਼ਨ ਦੇ ਕਾਫੀ ਮੋਡੀਫਿਕੇਸ਼ਨਸ ਨੇ, ਤੁਸੀਂ ਬਹੁਤ ਸਾਰੇ ਆਪਸ਼ਨਸ ਉਹਦੇ ਵਿੱਚ ਯੂਜ਼ ਕਰ ਸਕਦੇ ਹੋ। ਉਸ ਤੋਂ ਇਲਾਵਾ ਅਗਰ ਤੁਸੀਂ ਗ੍ਰੀਨ ਸਕਰੀਨ ਦੇ ਉੱਪਰ ਆਪਣੀ ਵੀਡੀਓਜ਼ ਬਣਾਉਂਦੇ ਹੋ ਦੈਨ ਤੁਸੀਂ ਗ੍ਰੀਨ ਸਕਰੀਨ ਨੂੰ ਵੀ ਰਿਮੂਵ ਕਰ ਸਕਦੇ ਹੋ। ਇਹਦੇ ਵਿੱਚ ਕ੍ਰੋਮਾ ਕੀ ਦਾ ਆਪਸ਼ਨ ਹੈਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫੀਚਰਸ ਨੇ। ਇੱਕ ਵਾਰੀ ਜ਼ਰੂਰ ਇਸ ਐਪਲੀਕੇਸ਼ਨ ਨੂੰ ਆਪਣੇ ਫੋਨ ਦੇ ਵਿੱਚ ਇੰਸਟਾਲ ਕਰਕੇ ਜ਼ਰੂਰ ਟਰਾਈ ਕਰਿਓ। ਹੁਣ ਗੱਲ ਕਰਦੇ ਹਾਂ ਥਰਡ ਐਪਲੀਕੇਸ਼ਨ। ਥਰਡ ਐਪਲੀਕੇਸ਼ਨ ਹੈਗੀ ਹੈ ਐਕਸ਼ਨ ਡਾਇਰੈਕਟਰ। ਐਕਸ਼ਨ ਡਾਇਰੈਕਟਰ ਇੱਕ ਬਹੁਤ ਹੀ ਅਮੇਜ਼ਿੰਗ ਐਪਲੀਕੇਸ਼ਨ ਹੈ। ਇਹਦੇ ਵਿੱਚ ਬਹੁਤ ਸਾਰੇ ਟ੍ਰਾਂਜੀਸ਼ਨਸ ਨੇ, ਬਹੁਤ ਸਾਰੇ ਵੀਡੀਓ ਇਫੈਕਟਸ ਨੇ, ਈਵਨ ਫਾਸਟ ਸਲੋ ਮੋਸ਼ਨ, ਸਾਰੇ ਆਪਸ਼ਨਸ ਇਹਦੇ ਵਿੱਚ ਹੈਗੇ ਨੇ। ਤੁਸੀਂ ਇਹ ਸਾਰੇ ਆਪਸ਼ਨਸ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਵਾਟਰਮਾਰਕ ਆਉਂਦਾ, ਬਟ ਤੁਸੀਂ ਵਾਟਰਮਾਰਕ ਨੂੰ ਰਿਮੂਵ ਕਰ ਸਕਦੇ ਹੋ। ਉਹਦੇ ਵਿੱਚ ਆਪਸ਼ਨ ਹੈਗਾ, ਤੁਸੀਂ ਕ੍ਰੋਸ 'ਤੇ ਕਲਿੱਕ ਕਰੋਗੇ ਤੁਹਾਡਾ ਵਾਟਰਮਾਰਕ ਰਿਮੂਵ ਹੋ ਜਾਏਗਾ, ਕੋਈ ਵਾਟਰਮਾਰਕ ਨਹੀਂ ਆਏਗਾ। ਸੋ ਇਹ ਸੀ 3 ਐਪਲੀਕੇਸ਼ਨਸ ਜੋ ਕਿ ਬਹੁਤ ਹੀ ਵਧੀਆ ਐਪਲੀਕੇਸ਼ਨਸ ਹੈ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਉਸ 'ਤੇ ਜਾ ਕੇ ਤੁਸੀਂ ਆਪਣੀ ਐਪਲੀਕੇਸ਼ਨਸ ਨੂੰ ਇੰਸਟਾਲ ਕਰ ਸਕਦੇ ਹੋ ਆਪਣੇ ਫੋਨ ਦੇ ਵਿੱਚ, ਐਂਡ ਵਿਦਆਊਟ ਵਾਟਰਮਾਰਕ ਤੁਸੀਂ ਆਪਣੀ ਵੀਡੀਓਜ਼ ਨੂੰ ਇੰਜੋਏ ਕਰ ਸਕਦੇ ਹੋ, ਅਪਲੋਡ ਕਰ ਸਕਦੇ ਹੋ YouTube ਦੇ ਉੱਪਰ। ਆਈ ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਵੀਡੀਓ ਅਗਰ ਤੁਹਾਨੂੰ ਵਧੀਆ ਲੱਗੇ, ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਅਗਲੀ ਵੀਡੀਓ 'ਚ ਮਿਲਦੇ ਹਾਂ। ਥੈਂਕਸ ਫॉर ਵਾਚਿੰਗ।